अस्सलाम वालेकुम एवरीबॉडी, क्या हाल चाल है? ठीक है, उम्मीद करते हैं जी आप सब ठीक होंगे, फिट फाट होंगे। सो वेलकम बैक करते हैं जी आप सबका एक एंड द ब्रांड न्यू फुल पावर वाले नाइट वाले ब्लॉग के अंदर, क्योंकि आजकल हमारे ब्लॉग नाइट वाले जो हैं, इसलिए हम नाइट वाले ब्लॉग कह रहा हूँ। दिन के टाइम बिल्कुल भी टाइम नहीं लग रहा, सच्ची वाली बात है, नहीं टाइम लग रहा यार, टाइम ही नहीं मिल रहा, इतना बिजी होता हूँ, इतना बिजी होता हूँ घर के कामों में, इसलिए यार कंटेंट जो है ना मैंने ये ना बकरुमा रख दिया है कुछ दिनों के लिए, तो एक दो दिन ही रह गए हैं, फिर बकरा ईद आई जानी है, फिर कंटेंट खत्म हो जाने, फिर से हमारा जो डेली व्लॉगिंग रूटीन है तब तक मैंने भी फ्री हो जाना है, फिर वो रूटीन स्टार्ट हो जानी है, ठीक है ना। तो दो तीन दिन ही है, बर्दाश्त करो, फिर से हम ना शुरू कर लेंगे। नीचे की यार वीडियो इसलिए नहीं बना रहा मीन्स के डे रूटीन की, क्योंकि पूरा दिन यार कभी कोई काम, कभी कोई काम, कभी कोई काम, अभी घर की सीलिंग भी हो रही है तो वो काम भी चल रहा है, तो ना इसलिए बहुत ज़्यादा बिजी हूँ यार। इलेक्ट्रिशियन का काम भी हो रहा साथ में, साथ में रगड़ाई का काम भी हो रहा है, साथ में पेंट का काम भी हो रहा है, और साथ में जी सीलिंग का काम भी हो रहा है। अच्छा, चार चार काम एक साथ शुरू किए हुए हैं, क्योंकि ईद है तो मैं चाहता था जल्द से जल्द खत्म हो जाए, बाकी अल्लाह खैर करे, जो होना है होना तो ही है, जो मंजूर है खुदा होना वही है, सो बस हम कोशिश ही करते थे जल्द से जल्द खत्म हो जाए। सो दिख तो नहीं रहा इससे पहले खत्म होने वाला सीन, बाकी फिर भी अल्लाह खैर करे। आओ चले आज फिर से मोहित भाई को साथ लेके चलते हैं, वो तो भाई पूरे पहाड़ना कह रहा है अच्छ मैं लैके ही आना, जो मर्जी हो जाए उन्होंने नाल लै जाने, बाकी देखते हैं जो सीन बनया फिर लै लेंगे। ले इसे नहीं ले यार अभी तक, क्यों नहीं लिया, क्योंकि यार खड़ा करने, खड़े करने की उसकी जगह नहीं हमारे पास भी है, घर बन रहा है ठीक है ना, उधर खड़ा नहीं कर सकता, उसके अलावा हमारी हवेली बहुत दूर है हमारी ठीक है ना, उधर खड़ा नहीं कर सकते क्यों, उधर ना फिर ना उसकी केयर नहीं होगी उधर, तो इसलिए मैंने कहा यार चांद रात को एक दिन पहले ले आएंगे, तो देखते हैं आज यार कोई सीन बनाते हैं, कोई सीन बना तो फिर ले लेंगे ठीक है। आओ चले, जैसे मैं तो मोहित वाले पैदल हाँ, शरीफ भाई बाइक लेके आ रहा है, फिर सोचे बवाने फिर जावे और कोई देख के ले आवे, मोहित भाई नाराज नहीं होना, आई जो नहीं मिला तो नाराज ना हो ठीक है ना, बोलता ही नहीं। किधर रह गए सर, हम आपके नौकर लगे पैदल आ रहे हैं, बहुत चलिए शुगर लगी जरा, इतने मंडी शुरू हो गई थी अभी, तो इतों शुरू हो गए थे, देखो वो लादा रहा, ये दिस मैन, यू नो दिस मैन, ये देखें आप लोग इस भाई को जानते होगे ना, इसको फूल दिया था हमने, ये श्रेय भाई को साथ है, पेटू लादा फेल आउट हो गया, ਵੱਡੀ ਤੇਰੀ ਵੀਡੀਓ ਬਣਾਈ ਹੈ ਰਮਨ ਭਾਈ, ਕੈਸੇ ਕਿਤਨੇ ਕਾ ਸੇਲ ਕੀਆ, ਉਹ ਆ ਗਏ ਕਮੇਟੀ ਵਾਲੇ ਲੈ ਆਵੇ ਚੁੱਕਦੇ ਸਾਰੇ ਬੱਕਰੇ, ਕੋਈ ਬੱਕਰਾ ਬੱਕਰਾ ਤਾਂ ਹੋਣਾ, ਚੱਕਾ ਨਾ ਕੇ ਡਾਲ ਲੈ ਬੱਕਰਾ, ਚੱਕ ਕਰੇ ਬੱਕਰਾ ਖਾ ਦੇ ਯਾਰ, ਹੋ ਦੀਏੜਾ ਜੀ ਬੱਕਰਾ, ਲੋਰੀ ਕਮੇਟੀ ਵਾਲੇ ਆ ਗਏ ਸਾਰੇ ਬੱਕਰੇ ਚੁੱਕਣ ਲੱਗੇ ਜੇ, ਟਾਈਮੋ ਟਾਈਮ ਦੌੜ ਜਾਓ ਸਾਰੇ, ਕਮੇਟੀ ਵਾਲੇ ਸਾਰੇ ਚੋ ਉਠਾਉਣ ਲੱਗੇ, ਇਹ ਦੇਖੋ ਬਕਰੇ ਤਾਂ ਬੜਾ ਥਾ, ਓਏ ਹੋਏ ਪਕੜੇ ਪਕੜੇ, ਬਹੁਤ ਹੀ ਕਮੇਟੀ ਵਾਲੇ ਸਾਰੇ ਬੱਚੇ ਧਰਾ ਧੋ ਦਿੱਤੇ ਨੇ, ਬੱਕਰੇ ਬੱਕਰੇ ਖਾਲੀ ਕਰਾ ਦਿੱਤੇ, ਰਸ਼ ਪਿਆ ਸੀ, ਰਸ਼ ਉੱਥੇ ਪਿਆ ਸੀਗਾ, ਹੁਣ ਕਮੇਟੀ ਵਾਲੇ ਇੱਥੇ ਆ ਗਏ ਨੇ ਤਾਂ ਬੱਕਰੇ ਦੌੜ ਗਏ ਨੇ, ਕੋਈ ਇੱਧਰ ਦੌੜ ਰਹੇ ਨੇ, ਕੋਈ ਕਿਤੇ ਦੌੜ ਰਹੇ ਨੇ,
ਸੁਰੇਸ਼ ਦੇ ਸਾਹਿਬ ਅੱਗੇ ਸਾਲ ਦਾ ਦੋਂਦਾ ਨਾ ਤਾਂ ਨਹੀਂ ਨਾ ਚੋਗਾ ਦੋਂਦਾ ਚੋਗਾ ਆਂਡਲ ਤਾਂ ਇਸ ਲਈ ਆਏ ਨਾ ਹਾਂਜੀ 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 ਭਾਈ ਤਾਂ ਡਰ ਗਏ ਨੇ ਯਾਰ ਸੁਰੇਸ਼ ਸਾਹਿਬ ਜੀ ਆਂਡਲ ਨੇ ਬਸ ਤਿੰਨਾ ਘੱਟ ਮੈਂ ਲਾ ਰਹੀ ਜਗ੍ਹਾ ਤੇ ਜੀ ਪਤਾ ਨੱਕ ਬੰਦ ਨਾ ਬਾਈ ਤੇਰਾ ਸਹੀ ਆ ਨਾ ਬਸ ਤੇਰਾ ਹੌਂਸਲਾ ਵੀਰੇ ਹਾਂ ਤੇਰਾ ਤਾਂ ਗਲਾ ਹੀ ਬੈਠਾ ਤੂੰ ਕਹਿ ਵੀ ਨਾ ਬਾਤ ਤੇਰੀ ਆਉਂਦੀ ਵੀ ਨੀ ਹੈਗੀ ਬਈ ਮੈਂ ਹਾਲ ਲੈਣਾ ਦੋ ਚਾਰ ਪਰ ਲੈਣਾ ਇਦੋਂ ਬਾਅਦ ਆ ਜੇ ਮੈਂ ਹਾਲੇ ਬੱਚਾ ਨਹੀਂ ਲਿਆਣਾ ਬਕਰਾ ਲਿਆ ਇਦੋਂ ਬਾਅਦ ਲੈਣੇ ਮੈਂ ਹਾਂ ਆਇਆ ਤੂੰ ਜਾਣਾ ਤੇ ਹੈ ਰੇ ਸਾਹਿਬ ਚਲੀਏ ਕੀ ਕਰਨ ਲੱਗੇ ਹੋਏ ਹੋ ਸਾਹਿਬ ਮੈਨੂੰ ਗਿਆ ਵਾ ਮੁੰਡੇ ਨੂੰ ਮੈਂ ਗਿਆ ਦੋ ਹਾਰ ਲੈਣ ਤੁਹਾਨੂੰ ਇਦੋਂ ਬਾਅਦ ਤੇਰੇ ਬੱਚਾ ਨੇ ਲੈਣਾ ਇਦੋਂ ਬਾਅਦ ਨੀ ਨਾ ਭੱਜਣੀ ਨਾ ਮੰਡੀ ਮੁੰਡੀ ਪਹੁੰਚੋ ਕੇ ਲੈਣਾ ਚਲੀ ਅੱਗੇ ਇੱਥੇ ਤਾਂ ਕਮੇਟੀਆਂ ਨੇ ਚੁੱਕਦੇ ਸਾਰੇ ਬਗੜੇ ਆਓ ਦੋ ਜੀ ਇਹਦਾ ਵੀ ਡੇਢ ਮੋੜਦੇ ਨੇ ਡੇਢ ਮਾ ਇਹਦਾ ਵੀ ਡੇਢ ਆ ਡੇਢ ਲੱਖ ਭਾਈ ਚਾਂਦੀ ਕਰਾ ਬਾਕੀ ਨਾ ਕਮੇਟੀ ਵਾਲੇ ਨੇ ਆ ਕੇ ਸਾਰੇ ਚੁਕਾ ਦਿੱਤੇ ਵੀ ਕਿਤੇ ਕੋਈ ਕਿਤੇ ਆ ਲਓ ਜੀ ਇੱਧਰ ਤਾਂ ਮੰਡੀ ਸੋਰੀ ਕਮੇਟੀ ਨੇ ਚੱਕਤੇ ਸਾਰੇ ਬੱਕਰੇ ਚੱਕਰੇ ਅਭੀ ਚਲਦੇ ਹੈ ਮੰਡੀ ਮੇ ਵਾਰ ਇੱਧਰ ਕਿਆ ਸੀ ਇਹਨੇ ਕਿਆ ਨੇ ਲੈ ਜੀ ਆ ਗਏ ਬੱਕਰਿਆਂ ਦੁਕਾਨ ਤੇ ਸੀ ਮੰਡੀ ਦਾ ਰਸ਼ ਵਾਹ ਹੀ ਆ ਤੋ ਇੱਧਰ ਆਹਾ ਇਹ ਕਿੱਧਰ ਮਾੜਾ ਪਾਉ ਆ ਗਿਆ ਚਾਲੀ ਮੰਗਦਾ ਇੱਕ ਪੈਂਤੀ ਮੰਗਦਾ ਵਪਾਰੀ ਪੂਰਾ ਬਣਿਆ ਅਜੇ ਇੱਕ ਤੀ ਦਾ ਪੈਣਾ ਲੈ ਬੇਟਾ ਬੱਕਰੇ ਨੀ ਕੱਲੇ ਕੱਲੇ ਜਿਹੜੇ ਗਹਿ ਇੱਕ ਤੀ ਨਿੱਕਾ ਆਇਆ ਵਾ ਕਿਹਦਾ ਗਿਆ ਪੈਣ ਦਾ ਦੋਵਾਂ ਬੱਕਰੇ ਹਜ਼ਾਰ ਰੁਪਈਆ ਬਸ ਠੀਕ ਆ ਮੰਡੀ ਚੱਲਦੇ ਆ ਲਾਓ ਜੀ ਮੰਡੀ ਆ ਜਾਂਦਾ ਬੱਛਾ ਲੈਕਦੀ ਹੈ ਨਾ ਅੰਦਰ ਆਓ ਜੀ ਆਓ ਜੀ ਆਓ ਜੀ ਇਹ ਰੇ ਭੇਡੂ ਹੈ ਔਰ ਪਾਸੇ ਇੱਕੋ ਰੇਟ ਐਡਾ ਮਹਿੰਗਾ
ਚਲੋ ਬਾਕੀ ਉਹ ਰੇਟ ਲਾਉਂਦੇ ਪਏ ਇਹ ਕਾਂ ਵਾਲਾ ਪਾਉ ਆ ਗਿਆ ਚਲੀ ਕੋਈ ਬਾਤ ਨਹੀਂ ਬਾਕੀ ਇਹ ਦੇਖੇ ਲੱਗੇ ਹੋਏ ਨੇ ਰੇਟ ਲਾਉਣ ਕੋਈ ਗੱਲ ਨਹੀਂ ਬਣਦੀ ਪਈ ਨਹੀਂ ਬਣੀ ਗੱਲ ਨਹੀਂ ਬਣੀ ਨਹੀਂ ਚਲੋ ਉਹਨਾਂ ਦੀ ਮਰਜ਼ੀ ਅਮਰ ਸਾਹਿਬ ਬੱਚਾ ਲੈ ਲਓ ਮੈਂ ਕਹਿੰਦਾ ਥੱਲੇ ਆਇਓ ਆਹ ਡੰਡਾ ਨਾਲ ਰੱਖਿਆ ਕਿ ਪਹਿਲਾਂ ਹੀ ਤੇ ਇੰਤਜ਼ਾਮ ਕੀਤਾ ਹੋਇਆ ਵਾ ਆਓ ਜੀ ਆਓ ਜੀ ਆਓ ਜੀ ਆਓ ਜੀ ਬੱਚਾ ਲਈਏ ਜਾ ਕੋਈ ਆਹ ਦੇਖੋ ਜੀ ਬੱਚਾ ਉਹ ਦੇਖੋ ਉਸ ਘਰੇ ਲਗਾਤੇ ਹੈ ਲਓ ਜੀ ਸ਼ਰੀਰ ਬਣੇ ਪਸੰਦ ਕਰ ਤੈਨੂੰ ਇੱਕ ਸੱਠ ਜਾਂਦਾ ਪਿਆ ਲਓ ਇਹਨੂੰ 140 ਹੀ ਆ ਦੇਖੋ ਯਾਰ ਫਾਈਨਲ ਦੱਸਿਆ ਸੀਗਾ ਅੱਛਾ ਜੀ ਮੈਂ ਵੀਡੀਓ ਬਣਾਉਂਦਾ ਪਿਆ ਦੇਖੋ ਜਰਾ ਮੇਰਾ ਵੇਖਦਾ ਪਿਆ ਤੇਰੇ ਪੈਦੇ ਨੇ ਹੈਂ ਉਹ ਖੀਰੇ ਲਾ ਦੇਣੇ ਖੀਰੇ ਆਇਓ ਦੇਖੀ ਫਿਰ ਮਾਰਦੇ ਲੈ ਮੋਏ ਦੋਵੇਂ ਨਿੱਕੇ ਭਰਾ ਲੱਗਦੇ ਪਏ ਜੇ ਸੌ ਬੱਚਾ ਵਾ ਆਹ ਕਰਦਾ ਵਾ ਭਾਈ ਬਹਿਣਾ ਵਾ ਨਾ ਨਾ ਮੇਰੇ ਦਿਲ ਮੇਰੇ ਦਿਲ ਖੜਾ ਹੋ ਗਿਆ ਅੱਛਾ ਨਹੀਂ ਕਰਦਾ ਤੈਨੂੰ ਪਿਆਰ ਯਾਰ ਨਹੀਂ ਬੋ ਆ ਰਹੀ ਮੇਚੋ ਨਹੀਂ ਆ ਰਹੀ ਬੋ ਮਨਾ ਕੇ ਆਇਆ ਦੇਖਿਆ ਤੈਨੂੰ ਕਿਹਾ ਨਹੀਂ ਬੋ ਆ ਰਹੀ ਮੇਚੋ ਮਨਾ ਕੇ ਆਇਆ ਯਾਰ ਫੇਰ ਨਾਰਾਜ਼ ਹੋ ਜਾਂਦਾ ਪਿਆ ਲੈ ਸਾਰੀ ਨਾਰਾਜ਼ ਹੋ ਜਾਂਦਾ ਮੇਰੇ ਤੋਂ ਮੈਂ ਨਾ ਕੇ ਆਇਆ ਤੈਨੂੰ ਕਹਿ ਤਾਂ ਰਿਹਾ ਵਾ ਹਾਂ ਹੁਣ ਨੀ ਹੋ ਰਿਹਾ ਖੁਸ਼ਬੂ ਆ ਗਈ ਮੇਰੀ ਹੈ ਤੂੰ ਅੱਛਾ ਤੈਨੂੰ ਬਹੁਤੀ ਆ ਰਹੀ ਨਹੀਂ ਨਹਾਤਾ ਮੈਂ ਯਾਰ ਨਹਾਤਾ ਵਾ ਤੈਨੂੰ ਕਹਿ ਤਾਂ ਰਿਹਾ ਓਏ ਤੈਨੂੰ ਕਹਿ ਪਰੇ ਤੂੰ ਕਹਿੰਦਾ ਤੂੰ ਨਹਾਤਾ ਨੀ ਚੱਲ ਦੌੜ ਜਾ ਨਾਲ ਦੇ ਆ ਫਿਰਦੇ ਪਏ ਨੇ ਹਾਂ ਉਮਰ ਹੋਣਾ ਲਿਆ ਦੇ ਨਾਲ ਦਾ ਬੱਚਾ ਕਿਹੜੇ ਨਾਲ ਦਾ ਸਾਢੇ ਪੰਜ ਮੰਨ ਲਾ ਕਿਹੜਾ ਉਮਰ ਨਵੇਂ ਪਿੰਡੋਂ ਲਿਆ ਕਿਹੜਾ ਉਮਰ ਉਮਰ ਤਾਂ ਹੀ ਦੁਕਾਨ ਵਾਲੇ ਅੱਛਾ ਅੱਛਾ ਚੱਲ ਲਿਆ ਸਹੀ ਚੱਲੀਏ ਫਿਰ ਆਪਾਂ ਹੁਣ ਚੱਲੀਏ ਚੱਲੀਏ ਚਲੋ ਲਓ ਜੀ ਕੋਈ ਪਸੰਦ ਨਹੀਂ ਆਇਆ ਪਸੰਦ ਤੇ ਬਥੇਰੇ ਆਏ ਕਿਆ ਪਰ ਪਸੰਦ ਆਏ ਆ ਪਰ ਰੇਟ ਪਸੰਦ ਨਹੀਂ ਉਹਨਾਂ ਦੇ ਆਏ ਚਲੋ ਆਓ ਸਰੀ ਮੰਡੀ ਬਹੁਤ ਤੱਤੀ ਤੱਤੀ ਇਹ ਆ ਧੁੱਪੇ ਲੱਗੀ ਹੈ ਆਹ ਕੱਟਾ ਜੇ ਇਹ ਬੰਨਿਆ ਨਹੀਂ ਆ ਬੰਨਿਆ ਵਾ ਲੱਤ ਬੰਨੀ ਹੋਈ ਬਗੈਰ ਨੱਥ ਤੋਂ ਤਾਂ ਬਗੈਰ ਹਾਂ ਥੱਲੇ ਬਾਈ ਬਾਈ ਕਹਿੰਦੇ ਇਹਦੇ ਵਿੱਚ ਭਾਈ ਕੀ ਮੰਗਦੇ ਤਾਂ 3,20,000 ਰੁਪਇਆ ਸਭ ਮਹੱਲੇ ਵੀ ਜਾ ਕੇ ਭਾਵੇਂ ਖੁੱਲ੍ਹਾ ਹੀ ਛੱਡ ਦਿਓ ਮਹੱਲੇ ਵੀ ਜਾ ਕੇ ਖੁੱਲ੍ਹਾ ਛੱਡ ਦਿਓ ਇੱਥੇ ਦੇਰ ਮੈਂ ਖੁੱਲ੍ਹਾ ਛੱਡ ਦੇਣਾ ਨੂੰ ਫੜ ਕੇ ਨਾ ਗੱਲ ਮੈਂ ਨਿੱਕੀ ਰੱਸੀ ਤੋਂ ਲੈ ਵੀ ਆਹਾਂ ਇੱਕ ਕੱਟਾ ਮਾਰ ਜੇ ਤੇਰੇ ਘਰ ਜਾਵੇ ਫਿਰ ਵਾਪਸ ਲੈ ਲੈ ਆਹਾਂ ਜੀ ਤਾਂ ਕਿੱਥੇ ਸਹੀ ਚਲੋ ਤਾਂ ਜੀ ਮਾਰੀਏ ਨਾਲਾ ਹਾਂ ਬੱਚੀ ਜਾ ਕਰੋ ਗੱਡੀ ਸੁੱਤੇ ਅੱਛਾ ਜੀ ਲੈ ਦੀ ਤੈਨੂੰ ਆਹੀ ਹਾਂ ਬੋਲਿਆ ਆ ਬੱਚੀ ਜਾ ਕਰੋ ਤੈਨੂੰ ਲੈ ਦੀ ਗੱਭਰੂ ਨਹੀਂ ਵੇਚਣੀ
ਕਿੰਨੇ ਦੀ? 61 ਮੰਗਦੇ ਜੀ। ਇਹਦਾ ਵੀ 61 ਮੰਗਦੇ ਹੋ? ਇਹਦਾ ਹੋਰ ਮੈਂ ਆਪਣੇ ਆਪ ਦਾ 61 ਯਾਰ ਜਾਂਦੀ ਕਰਾ ਯਾਰ, ਇਹਦਾ ਵੀ 61 ਮੰਗੇ ਜਾਂਦੇ ਆ ਮਾਮੋ। ਇੱਕ ਬੱਚੀ ਨੇ ਵੀ ਮੰਗੀ ਜਾਂਦੀ ਆ। ਹੈ ਗੀਰੀ ਵਗੀ ਬੱਚੀ ਵੇ, ਬੱਚੀ ਸੋਹਣੀ ਆ। ਚਲੋ ਅੱਲਾ ਪਾਕ ਕਰਮ ਕਰੇ। ਹੱਡੀ ਜਾਂਦੇ ਨੇ ਬੱਚੇ ਨੂੰ ਗੋਸ਼ਤੀ ਦਾ 61 ਇਹਦਾ ਹੀ ਮੰਗਦੇ ਜੇ। ਜਿਵੇਂ ਸੋਹਣੀ ਬੱਚੀ ਉਹਦੇ ਉਹਦੇ ਸੋਹਣਾ ਰੇਟ ਇਹਦਾ। ਨਾ ਸਾ ਕੋਲ ਨਾ ਜੇ ਲੱਤ ਮਾਰਦੀ ਹੋ। ਕੁਵਾਰੀ ਹਾਲੇ ਕੋਈ ਨਾ ਖੈਰ ਕਰੇ। ਚਲੀ ਸਰ ਜੀ ਮੰਡੀ ਮੈਂ ਇੰਨਾ ਰੇਟ ਯਾਰ, ਇੰਨਾ ਰੇਟ ਛੋਟੇ ਛੋਟੇ ਬੱਚਿਆਂ ਦਾ, ਇੰਨਾ ਰੇਟ ਮਹਿੰਗੇ ਹੋਣੇ ਚਾਹੀਦੇ ਯਾਰ। ਕੁਰਬਾਨੀ ਹੈ, ਚਲੋ ਯਾਰ ਕੋਈ ਨਹੀਂ, ਥੋੜ੍ਹਾ ਬਹੁਤਾ ਮਹਿੰਗਾ ਹੋਣਾ ਚਾਹੀਦਾ, ਲੇਕਿਨ ਇੰਨਾ ਜ਼ਿਆਦਾ ਮਹਿੰਗਾ? ਅਸਤਗਫਿਰੁੱਲਾਹ। ਵਾਹ ਭਰਾ, ਮੇਰੇ ਮਾੜੇ ਮਾਮੂ ਜੀ ਮਿਲ ਗਏ ਥੇ, ਸਾਡੇ ਮਾਮੂ ਵੀ ਲੱਗਦੇ, ਚਾਚੂ ਵੀ ਸਭ ਕੁਝ ਲੱਗਦੇ ਨੇ, ਠੀਕ ਹੈ ਨਾ। ਤੂੰ ਉਹ ਮਿਲ ਗਏ ਥੇ ਸਾਹਿਬ ਨੇ, ਮਾੜੇ ਕਜ਼ਨਸ ਮਿਲ ਗਏ ਥੇ, ਤਾਂ ਮੈਨੂੰ ਕਿਹਾ ਚਲੇ ਯਾਰ ਇਨਕੇ ਸਾਥ ਸ਼ੂਗਰ ਮਿਲ ਲਗਾਏਂਗੇ, ਇਨਕੇ ਸਾਥ ਸ਼ੂਗਰ ਮਿਲ ਲਗਾਏਂਗੇ। ਉਹਨਾਂ ਨੇ ਲੈਣਾ ਸੀ ਆਪਣਾ ਜਾਨਵਰ, ਉਹ ਲੈਣੇ ਗਏ ਥੇ, ਹਮ ਵੀ ਲੈਣੇ ਗਏ ਥੇ, ਲੇਕਿਨ ਇਹ ਕਹਿ ਲੇਂਗੇ ਦੋਵਾਂ ਨਾ ਹੀ ਹੋਈ ਹਰ ਪਾਸੇ, ਕਿਉਂਕਿ ਰੇਟ ਇਤਨਾ ਜ਼ਿਆਦਾ ਥਾ ਯਾਰ, ਇਤਨਾ ਜ਼ਿਆਦਾ ਰੇਟ ਮੰਗਤੇ ਹੈ, ਡਬਲ ਰੇਟ ਮੰਗਤੇ ਡਬਲ। ਉਹ ਨਾ ਇਹ ਹੁੰਦਾ ਨਾ ਇੱਕ ਚੀਜ਼ ਦਾ ਜੋ 60-70 ਹਜ਼ਾਰ ਕੀ ਹੈ, ਉਸਕਾ 1 ਲੱਖ ਮੰਗ ਲੇ, ਉਹ 60-70 ਹਜ਼ਾਰ ਵਾਲੀ ਚੀਜ਼ ਕਾ ਮੰਗਤੇ ਜੀ 170-180, 1 ਲੱਖ ਐਕਸਟਰਾ ਲੱਖ ਮੰਗਦੇ ਨੇ ਯਾਰ, ਅੱਲਾ ਹੀ ਆ। ਤੋ ਬਾਅਦ ਮੈਨੂੰ ਪਤਾ ਕੀ ਕਿਆ ਬਾਤ ਹੈ, ਅਭੀ ਮੰਡੀ ਸਹੀ ਸੇ ਲੱਗੀ ਨਹੀਂ ਹੈ, ਇਤਨਾ ਜਾਨਵਰ ਨਹੀਂ ਹੈ, ਫਿਰ ਵੀ ਨਾ ਇਹ ਰੇਟ, ਇਸ ਲਈ ਇਨਕਾ ਰੇਟ ਬਹੁਤ ਤੇਜ਼ ਹੈ। ਜਾ ਮੈਂ ਕੱਲ੍ਹ ਪਰਸੋਂ ਸੇ ਇਨਸ਼ਾਅੱਲਾ ਮੰਡੀ ਲੱਗਣੀ ਸ਼ੁਰੂ ਹੋ ਜਾਣੀ, ਕੱਲ੍ਹ ਸੇ ਲੱਗਣੀ ਸ਼ੁਰੂ ਹੋ ਜਾਣੀ ਹੈ ਪੂਰੀ ਫੁਲਫਿਲ ਵਾਲੀ। ਸੋ ਰੇਟ ਕਾਫੀ ਡਾਊਨ ਹੋ ਜਾਏਗੇ, ਫਿਰ ਕੱਲ੍ਹ ਜਾ ਕੇ ਇਨਸ਼ਾਅੱਲਾ ਹਮ ਵੀ ਇਨਸ਼ਾਅੱਲਾ ਆਪਣਾ ਲੈ ਆਏਗੇ। ਸੋ ਬਾਈ ਇਹੀ ਸਾਰ ਹੀ ਹਮਾਰਾ ਬਲੌਗ, ਉਮੀਦ ਕਰਦੇ ਜੀ ਆਪਕੋ ਅੱਛਾ ਲਗਾ ਹੋਗਾ, ਅਗਰ ਅੱਛਾ ਲੱਗਾ ਤੋ ਲਾਈਕ ਸ਼ੇਅਰ ਕਮੈਂਟ ਹੋ, ਚੈਨਲ ਨੂੰ ਜਾਤੇ ਹੋਏ ਸਬਸਕ੍ਰਾਈਬ ਕਰਤੇ ਜਾਏਗਾ। ਮਿਲਤੇ ਹੈ ਕੱਲ੍ਹ ਫਿਰ ਇੱਕ ਨਵੇਂ ਬਲੌਗ ਮੇਂ, ਤਬ ਤੱਕ ਰੱਖਣਾ ਖਿਆਲ, ਔਰ ਹਮਾਰੇ ਢੇਰ ਸਾਰਾ ਦੁਆ ਕਰੇਗਾ। ਅੱਲਾ ਹਾਫਿਜ਼।